अपने वाले दा नाम की? जीवन खान। दादा जी दा नाम याद है? नूर मोहम्मद। अच्छा, नूर मोहम्मद। हाँ जी। अच्छा, न्याजी। न्याजी पिछो केड़े पिंड दे आ? होशियारपुर। अच्छा, पिंड? पिंड जिला होशियारपुर, पिंड नारू नंगल। नारू नंगल। नारू नंगल। माशाल्लाह माशाल्लाह। जिला भी होशियारपुर? जिला होशियारपुर। तहसील भी होशियारपुर? तहसील भी होशियारपुर। अच्छा, नारू नंगल पिंड सी? नारू नंगल पिंड सी। अच्छा, फिर जिस वक्त पाकिस्तान बन गया तुहानू किदा पता लग्या भई पाकिस्तान बन गया हुण जाना पैना? सानू पता लग्या असीं तां छोटे छोटे सीगे। अच्छा, तां सानू ना साडे जिहड़े बजुर्ग सी ना होर साडे उत्थे रहिण वाले, उहनां ने सानू दस दित्ता कि पाकिस्तान बन गया। अच्छा, असीं पाकिस्तान दे विच जाणा आ। असीं फिर साडे कोल थोड़ी जिही दूर जहान खेला। अच्छा, उत्थे फिर सानू उहनां ने पहुंचाता। अच्छा, साडे जिहड़े मां बाप से ना वो सन 47 दे विच घर ही है ना, उन्हें सिखां ने शहीद कर दिते सीगे। अच्छा, असीं तां छोटे छोटे उस वेले बच्चे सीगे। अच्छा, असीं जाण के ना सानू उन्हां ने पहुंचाता। अच्छा, गड्डियां वालिआं ने सी, गड्डियां सी गड्डियां। अच्छा, ते ट्रक उन्हां ने सानू जाण के ना 5 मील साडे कोलों जायलदार सी उत्थे, वह मुसलमान ही सी उत्थे सानू पहुंचाता। असीं फिर उत्थे 1 महीना तकरीबन रहे। फिर असीं है ना साडा काफला तैयार हो गया। अच्छा, फिर असीं है ना इधर पाकिस्तान अपना इधर पाकिस्तान दे विच आने शुरू हो गए। शुरू हो गए रास्ते दे विच हुण मैनूं इह नहीं पता कहड़ा गाँव सी इक। अच्छा, उत्थे असीं आ गए हैं। अच्छा, उत्थे असीं रहे हैं। अच्छा, फिर साडा रिश्तेदार सी। अच्छा, फौज दे विच सगा। हां जी, उन्हें सानू फिर ट्रक दे विच बिठा के उन्हें सानू लाहौर पहुंचाता। अच्छा, असीं कोई 5-6 आदमी सीगे, बच्चे सीगे, कोई होर साडे से कोई रिश्तेदार सी साडे जिहड़े कोई बच्चे कुछ सी, उन्हें ने सानू लाहौर पहुंचाता। उत्थे कतलेआम भी कोई होया सी तुहाडा? कतलेआम साडा काफी होया, मेरे अपने जिहड़े सी बाप जी जी मां बाप सारे उन्हें ने उत्थे शहीद कर दित्ते सी। अच्छा अच्छा, साडा अपना ताया मेरा सी उत्थे, ओ रहा उत्थे नारू नंगल दे विच तकरीबन 1 महीना उत्थे रहा। अच्छा अच्छा, फिर 750 आदमी सानू ताए ने दस्या सी कि साडा 750 आदमी शहीद होया उत्थे उस पिंड दे विच। उस पिंड दे विच 750 आदमी सी, मेरे मां बाप भी उत्थे शहीद होया ते 750 आदमी साडा पिंड दे विच शहीद होया। अच्छा, ओ फिर जिन्ने भी सारे शहीद होए सी ना वो सारे उन्होंने उत्थे 1 महीना रह के साडे ताया मेरा सी उन्हें बावसा उहदा नाम हुंदा सी, उहनूं उन्होंने जिन्हें जिले शहीद होए आ वो 5-7 आदमी होर सी, पुलिस भी उत्थे नाल सीगी। अच्छा, ते जिहड़े हिंदू सी ना वो भी उत्थे कोई सीगे थोड़े बहुत, ते चूड़े सीगे उत्थे वो भी उत्थे नाल, उन्होंने भी नाल लै के जिन्ने भी लोग सीगे ना साडे जिहड़े जिहड़े ਜਿਹੜੇ ਉਹਨਾਂ ਸ਼ਹੀਦ ਕੀਤੇ ਸੀ ਜੀ ਜੀ, ਉਹਨਾਂ ਨੂੰ ਸਾਰਾ ਚੋਏ ਦੇ ਵਿੱਚ ਨਾ ਜਿਹੜੀ ਖੁੰਦੀ ਉਸ ਵਿੱਚ ਟੋਏ ਕੱਢ ਕੇ ਉਹਨਾਂ ਦੇ ਵਿੱਚ ਦਫਨਾ ਤਾ, ਕੁਝ ਖੂਹ ਭਰ ਦਿੱਤੇ ਲਾਸ਼ਾਂ ਦੇ ਨਾਲ ਅਤੇ ਕੁਝ ਜਲਿਓ ਸੀ ਐਦਾ, ਲਾਸ਼ਾਂ ਜਲੀਆਂ ਸੀ ਬਹੁਤ, ਉਹਨਾਂ ਨੇ ਸਾਡੇ ਪਿੰਡ ਵੀ ਉਹਨਾਂ ਨੇ ਕਾਫੀ ਘਰ ਵੀ ਸਾਡੇ ਉਹਨਾਂ ਨੇ ਜਲਾ ਦਿੱਤੇ, ਸਾਡਾ ਪਿੰਡ ਦਾ ਬਹੁਤ ਉਹਨਾਂ ਨੇ ਨੁਕਸਾਨ ਕੀਤਾ ਜੀ ਜੀ, ਹਿੰਦੂਆਂ ਨੇ ਸਿੱਖਾਂ ਨੇ ਸਿੱਖ ਜਿਹੜਾ ਸੀ ਕਿਉਂਕਿ ਉਹ ਇੱਧਰੋਂ ਗਏ ਨਾ ਇਸ ਸ਼ਹਿਰ ਤੋਂ, ਉਹਨਾਂ ਨੂੰ ਇਹਨਾਂ ਨੇ ਪਾਕਿਸਤਾਨ ਵਾਲਿਆਂ ਨੇ ਮਾਰਿਆ ਇੱਥੇ, ਉਹ ਵਿੱਚ ਗਏ ਨਾ ਉਹਦੇ ਸਾਡੇ ਵੱਲ। ਅੱਛਾ, ਉੱਥੇ ਉਹਨਾਂ ਨੇ ਜਾ ਕੇ ਫਿਰ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਸਿੱਖਾਂ ਨੇ, ਬਹੁਤ ਨੁਕਸਾਨ ਕੀਤਾ। ਉਹ ਮੈਂ ਇਹ ਪੁੱਛਦਾ ਜੀ ਵੀ ਨਾਰੂ ਨੰਗਲ ਪਿੰਡ ਦੇ ਆਲੇ ਦੁਆਲੇ ਦੇ ਪਿੰਡ ਕਿੰਨੇ ਸੀਗੇ, ਕੋਈ ਪਤਾ ਯਾਦ ਹੈਗਾ? 12 ਬਸੀਆਂ ਸੀਗੀਆਂ। ਅੱਛਾ ਜੀ, 12 ਬਸੀਆਂ 12 ਬਸੀਆਂ 12 ਬਸੀਆਂ ਬੜੀ ਬਸੀ ਸੀਗੀ ਆਪਣਾ ਸ਼ੇਰ ਦੇ ਕਲਾ ਸੀਗਾ।
अच्छा अच्छा दिमाग खाली बची चगी मोश पर चगा अच्छा अच्छा दिमाग खाली बची शहीद कला मोश पर आ अच्छा बस ऐसी उस तकली 12 बसियां सी हां बड़ी बसी अच्छा अच्छा 12 बसियां सी फिर रास्ते च भी तुसी कोई लाशां देखियां लाश दे बीच अच्छी नहीं रास्ते दे बीच अच्छी कोई लाशां नहीं देखियां अच्छा ਉੱਥੇ ਜਿਹੜੀ ਕਤਲੇਆਮ ਹੋ ਗਿਆ ਉੱਥੇ ਬਹੁਤ ਕਤਲੇਆਮ ਸਾਡਾ ਉਹਨਾਂ ਨੇ ਬਹੁਤ ਕੀਤਾ ਅਸੀਂ ਫਿਰ ਨਾ ਧਾਰ ਕਲਾ ਜਲੇ ਪਹੁੰਚੇ ਹਾਂ ਨਾ ਅੱਛਾ ਜਾਣ ਕਲਾ ਜਲੇ ਪਹੁੰਚੇ ਹਾਂ ਤੇ ਜਿਸ ਵੇਲੇ ਨਾ ਸਾਡੇ ਪਿੰਡ ਦੇ ਵਿੱਚ ਨਾ ਕਾਫੀ ਉਹਨਾਂ ਨੇ ਨੁਕਸਾਨ ਕੀਤਾ ਤਾਂ ਉਸ ਵੇਲੇ ਵੀ ਜਿਸ ਵੇਲੇ ਉਹਨਾਂ ਚੱਕਾਂ ਦਾ ਮੋੜਾ ਪਿਆ ਨਾ ਵਾਪਸੀ ਤੇ ਜਹਾਨ ਖੇਲਾਂ ਦੇ ਦਾਰ ਹੈਗਾ ਚੱਕ ਸਾਧੂ ਅੱਛਾ ਚੱਕ ਸਾਧੂ ਹੈ ਉੱਥੇ ਜਿਹੜੇ ਸਾਲ ਚੌਧਰੀ ਸੀ ਉਹ ਰੋਂਦਰ ਤਸਰੀ ਕਿ ਸਾਡਾ ਚੌਧਰੀ ਸੀਗਾ ਉਹਨੇ ਇੱਕ ਘੋੜੀ ਦੇ ਉੱਤੇ ਚੜ੍ਹਿਆ ਸੀ ਉਹਦੇ ਕੋਲ ਸਾਡੇ ਆਪਣੇ ਵੀ ਦੋ ਚਾਰ ਆਦਮੀ ਗਏ ਸੀ ਫੌਜੀ ਸੀਗੇ ਉਹ ਵੀ ਉੱਥੇ ਹੀ ਤੱਕ ਸਾਧੂ ਪਹੁੰਚ ਗਏ ਉਹਨਾਂ ਨੇ ਬੜਾ ਮੁਕਾਬਲਾ ਕੀਤਾ ਸਿੱਖਾਂ ਦਾ ਵੀ ਉਹਨਾਂ ਨੇ ਫਿਰ ਸਿੱਖਾਂ ਨੂੰ ਉੱਥੇ ਵਾਪਸੀ ਹੋਈ ਉੱਥੇ ਹੈ ਨਾ ਸਿੱਖ ਉਹਨਾਂ ਦਾ ਸਰਦਾਰ ਜਿਹੜਾ ਸੀ ਨਾ ਉਸ ਘੋੜੀ ਦੇ ਉੱਤੇ ਘੋੜੀ ਬੜੀ ਤੇਜ਼ ਸੀ ਸਫੈਦ ਘੋੜੀ ਸੀ ਕਹਿੰਦੇ ਬੜੀ ਤੇਜ਼ ਸੀ ਜਿਹਦੇ ਹੈ ਨਾ ਉਹ ਸਾਡਾ ਸੀ ਇੱਕ ਆਦਮੀ ਉਹਨੇ ਉਹਦੇ ਘੋੜੀ ਦੇ ਉੱਤੇ ਹੈ ਨਾ ਚੜਿਆ ਸੀ ਉਹ ਸਰਦਾਰ ਸੀ ਉਹਦੇ ਮਾਰੀ ਨਾ ਉਹਨੇ ਜਦੋਂ ਰਾਫਲ ਜਾਣੀ ਕਿ 12 ਫਾਇਰ ਕੀਤਾ ਉਹ ਘੋੜੀ ਤੋਂ ਗਿਰਿਆ ਉਹ ਮਰ ਗਿਆ ਅੱਛਾ ਘੋੜੀ ਜਿਹੜੀ ਸੀ ਨਾ ਉੱਥੇ ਕਹਿੰਦੇ ਉਹਦੇ ਕੋਲ ਖੜੀ ਰਹੀ ਅੱਛਾ ਦੇਖਦਾ ਸੀਗਾ ਜਿਹੜੇ ਸਿੱਖ ਨਾ ਉੱਥੋਂ ਹੀ ਜਾਨ ਨਿਕਲੇ ਤੋਂ ਲੱਟ ਪਏ ਸੀ ਚੱਕ ਸਾਧੂ ਤੋਂ ਆ ਕੇ ਉੱਥੋਂ ਲੱਟ ਰਹੇ ਸੀ ਮੈਂ ਦੇਖੇ ਜਾ ਰਿਹਾ ਬੇਚਾਰੇ ਜੀ ਕੁਛ ਨਹੀਂ ਅੱਛਾ ਉਹ ਸਿੱਖ ਜਿਹੜੇ ਹੈ ਨਾ ਲੱਟ ਮੈਂ ਦੇਖੇ ਆ ਪਰ ਉਹਨਾਂ ਜਿਸ ਵੇਲੇ ਹੈ ਨਾ ਉਹ ਸਿੱਖਾਂ ਦਾ ਇੱਕ ਗੱਲ ਹੋਰ ਪੁੱਛਣੀ ਆ ਬਈ ਕਿਸੇ ਨੇ ਦੱਸਿਆ ਜੀ ਵੀ ਇਹਨਾਂ ਨੂੰ ਕਿਸੇ ਨੇ 20 ਰੁਪਏ ਦਾ ਵੇਚ ਦਿੱਤਾ ਸੀ ਤੁਹਾਨੂੰ ਬਈ ਸਿੱਖ 20 ਰੁਪਏ ਸਾਡਾ ਪਠਾਨ ਦੇ ਕੇ ਤੇ ਛਡਾ ਕੇ ਲਿਆਂਦਾ ਅੱਛਾ ਗੱਲ ਹੋਈ ਸੀ ਕਿਸੇ ਨੇ ਕਿਹਾ ਸੀ ਵੀ ਇਹਨਾਂ ਨੂੰ ਵੇਚ ਦਿਓ ਜੇ ਹੋ ਗਏ ਪਿੱਛੋਂ ਅੱਛਾ ਪਰ ਨਹੀਂ ਅੱਛਾ ਵੇਚਾ ਨਹੀਂ ਕਿਸੇ ਨੇ ਸਾਨੂੰ ਅੱਛਾ ਇੱਥੇ ਖੈਰ ਖਰੀਅਤ ਨਾਲ ਪਹੁੰਚ ਗਏ ਖੈਰ ਖਰੀਅਤ ਨਾਲ ਅਸੀਂ ਪਹੁੰਚ ਗਏ ਜੀ ਫਿਰ ਇੱਥੇ ਆ ਕੇ ਫੌਜ ਦੇ ਵਿੱਚ ਭਰਤੀ ਹੋ ਗਏ ਹਾਂ ਫੌਜ ਦੇ ਵਿੱਚ ਮੈਂ ਭਰਤੀ ਹੋ ਗਿਆ ਜੀ ਅੱਛਾ ਘੋੜੀ ਵਾਲੀ ਗੱਲ ਸੁਣਾਉਂਦੇ ਸੀ ਵੀ ਉਹ ਘੋੜੀ ਜਿਹੜੀ ਆ ਉੱਥੇ ਖੜੀ ਰਹੀ ਘੋੜੀ ਉੱਥੇ ਖੜੀ ਸੀ ਘੋੜੀ ਕਹਿੰਦੀ ਸੀ ਇਹ ਮੇਰੇ ਉੱਤੇ ਮੇਰਾ ਜਿਹੜਾ ਸਰਦਾਰ ਹੈ ਨਾ ਇੱਥੇ ਇੱਕ ਹਾਂ ਹਾਂ ਇਹ ਮੇਰੇ ਉੱਤੇ ਚੜ੍ਹੇ ਅੱਛਾ ਤੇ ਇਹਨੂੰ ਮੈਂ ਲੈ ਕੇ ਉੱਡ ਜਾਵਾਂ ਅੱਛਾ ਘੋੜੀ ਫਿਰ ਉਹ ਘੋੜੀ ਤਾਂ ਗਈ ਮਰ ਗਈ ਨਾ ਘੋੜੀ ਖੜੀ ਸੀ ਫਿਰ ਜਿਹੜੇ ਸਾਡੇ ਮੁਸਲਮਾਨ ਸੀ ਜਿਹੜੇ ਸਾਰੇ ਇਹ ਬੜੇ ਖਿੱਝੇ ਸੀ ਅੱਛਾ ਹਾਂਜੀ ਇਹ ਕਹਿੰਦੇ ਸੀ ਕਿ ਘੋੜੀ ਨੂੰ ਉਹਨਾਂ ਨੇ ਉੱਥੇ ਹੀ ਕਤਲ ਕੀਤਾ ਅੱਛਾ ਘੋੜੀ ਨੂੰ ਉੱਥੇ ਹੀ ਮਾਰੀ ਹਾਂ ਹਾਂ ਜਿਹੜਾ ਉਹਨਾਂ ਦਾ ਸਰਦਾਰ ਸੀ ਨਾ ਉਹਦੇ ਇਰਦ ਗਿਰਦ 26 ਗੱਦ ਮਾਲ ਮਾਲ ਉਤਰੀ ਅੱਛਾ ਸਰਦਾਰ ਸੀ ਸਿੱਖਾਂ ਦਾ ਜਿਹਨੂੰ ਮਾਰਿਆ ਸੀ ਹਾਂ ਹਾਂ ਉਹਨੂੰ ਵੀ ਉੱਥੇ ਛੋਟੇ ਛੋਟੇ ਕੋਤਰੇ ਕੀਤੇ ਅੱਛਾ ਸਰਦਾਰ ਨੇ ਵੀ ਹਾਂ ਹਾਂ ਮਰਿਆ ਤਾਂ ਸੀਗਾ ਜਿਹੜੇ ਮੁਸਲਮਾਨ ਆ ਨਾ ਬੜੇ ਪਰੇਸ਼ਾਨ ਸੀ ਉਹਨਾਂ ਨੇ ਕਿਹਾ ਵੀ ਖਿੱਝ ਸੀ ਕਹਿੰਦੇ ਵੀ ਇਹਨੂੰ ਮਾਰੋ ਹਾਂਜੀ ਅੱਛਾ ਉਹਨਾਂ ਨੂੰ ਫਿਰ ਛੋਟੇ ਛੋਟੇ ਕੋਤਲੇ ਕੀਤੇ ਉਹਦੇ ਘੋੜੀ ਦੇ ਵੀ ਉਹਨਾਂ ਦਾ ਸਰਦਾਰ ਸੀ ਉਹਦੇ ਵੀ ਛੋਟੇ ਛੋਟੇ ਤੁਹਾਡੇ ਲੋਕ ਉੱਥੇ ਪੜ੍ਹੇ ਲਿਖੇ ਕੋਈ ਅਫਸਰ ਵੀ ਸੀਗੇ ਸਾਡੇ ਹਾਂ ਅਫਸਰ ਸਾਡੇ ਸਿਆਣਿਆਂ ਦੇ ਵਿੱਚੋਂ ਨਹੀਂ ਕੋਈ ਪੜ੍ਹਿਆ ਕੋਈ ਨਹੀਂ ਸਿਆਣੇ ਕੋਈ ਕੋਈ 10 ਕੁ ਜਮਾਤਾਂ ਕੋ ਪੜ੍ਹਿਆ ਹੋਊਗਾ ਸਾਰਾ ਤਾਇਆ ਸੀਗਾ ਥਾਣੇਦਾਰ ਜਾਨ ਖਾਨ ਅੱਛਾ ਉੱਥੇ ਦੇਸਾਂ 'ਚ ਹੀ ਉੱਥੇ ਅੱਛਾ ਹਾਂ ਹਾਂ ਅੱਛਾ ਉਹਨੇ ਕਮ ਅਜ਼ ਕਮ ਕੋਈ 50 ਸਿੱਖ ਮਾਰੇ ਹੈ
काफी मुसलमान अपने सगे औरतां सी बच्चे सी उन्होंने काफी उत्ते शहीद करते हवेली का पगार खून थले चुना शहीद किए उन्होंने साढ़े कई औरत बच्चे जड़े से ना लाशा इनिया से ना क्योंकि उन्होंने थले आके बच गए लाशा के थले आके बच गए तकरीबन कोई 50 सिख मारे तो फिर ताल जरा उतों चबारे तो निकल ऑपरेशन खत्म हो गया चबारे तो निकल के ना अपने अपने हवेली तो थले नठे है ना तो फिर उन्होंने है ना ऑपरेशन कोई नहीं ते उन्होंने शहीद कर दिता मार दिता ना सी थाने जान खां थानेदार उस वे अपना थानेदार से इधर माड़े मोटा अपना अगे पिछे अपना जमीन जमीन मारी मोड़ी सानू तहसीलदार ने गवर्नमेंट ने सानू किला किला 30 आदमी दिता असि दो भरा सके सानू उन्होंने 4 किले देते तहसीलदार ने उन्हें कहा कि यतीम है बच्चे है चलो इन्हों को रोटी छोटी पर कोई पका के दे देगा या इन्हों कोई संभालेगा सब 4 किले देते असि इतने रहे सानू अल्लाह फिर इतने पढ़ते रहे इतने कोई हथ च बैठा की फिर मैं हथ च बैठा करके फिर मैं आर्मी च हो गया माशाल्लाह आर्मी च हो गया तो सन सन मैं होया सी सन 21 साल आर्मी की नौकरी की है। फिर तुसी जंग भी कोई लड़ी जंग भी मैंने सन 35 जंग लड़ी हाँ उस वे मैं 7 साल नौकरी मेरी फौज हो गई सी 35 की लड़ाई तकरीबन 17 आदमी मेरे नाल दे जड़े से ना शहीद हुए है मेरा मेजर साहब सी सरवर साहब मेरा कमांडर से ਉਹ ਵੀ ਸ਼ਹੀਦ ਹੋ ਗਿਆ ਸੀ ਉੱਥੇ ਟੈਂਕ ਦੇ ਉੱਤੇ ਸੀਗਾ ਅਤੇ ਇੱਕ ਮੇਰਾ ਇੱਕ ਕਮਾਂਡਰ ਸੀਗਾ ਜਿਹੜਾ ਸਾਈਕਲ ਦਾ ਆਪਣਾ ਕੈਪਟਨ ਸੀਗਾ ਉਹਦਾ ਨਾਮ ਸੀ ਜਾਫਰ ਸਾਹਿਬ ਉਹ ਵੀ ਉੱਥੇ ਵਾਗੇ ਬਾਰਡਰ 'ਤੇ ਸ਼ਹੀਦ ਹੋ ਗਿਆ ਇਹ ਮੈਂ ਵਾਗੇ ਬਾਰਡਰ 'ਤੇ ਲੜਾਈ ਲੜੀ ਹੈ ਮੇਰੇ 17 ਆਦਮੀ ਮੇਰੇ ਸਾਥੀ ਜਿਹੜੇ ਸੀ ਸ਼ਹੀਦ ਹੋਏ ਮੇਜਰ ਸਾਹਿਬ ਅਤੇ ਮੇਜਰ ਸਰਵਰ ਸਾਹਿਬ ਇਹ ਸ਼ਹੀਦ ਹੋਏ ਉੱਥੇ ਕਾਫੀ ਅਸੀਂ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਅਸੀਂ ਕੰਮ ਤਾਂ 15 ਮੀਲ ਦਾ ਇਲਾਕਾ ਜਿਹੜਾ ਸੀ ਨਾ ਫਤਿਹ ਕਰ ਲਿਆ ਉਹਨਾਂ ਨੇ ਸਾਡੇ ਕਬਜ਼ੇ 'ਤੇ ਕਬਜ਼ਾ ਕੀਤਾ ਸੀ ਵਾਗੇ ਬਾਰਡਰ ਤੋਂ ਲਾ ਕੇ ਜ਼ਿਲ੍ਹੇ ਪਾਸੇ ਤੱਕ ਅਸੀਂ ਸਵੇਰ ਤੋਂ ਲਾ ਕੇ ਨਾ ਅਸੀਂ ਸ਼ਾਮ ਤੱਕ ਆਪਣਾ 15 ਮੀਲ ਦਾ ਇਲਾਕਾ ਉਹਨਾਂ ਕੋਲੋਂ ਖਾਲੀ ਕਰਵਾ ਲਿਆ ਸੀਗਾ ਇੰਨੇ ਤੇਜ਼ ਸੀ ਨਾ ਸਾਡੀ ਆਰਮੀ ਅਸੀਂ ਉਹਨਾਂ ਨੂੰ ਬਹੁਤ ਨੁਕਸਾਨ ਬਹੁਤ ਕੀਤਾ 4 ਆਦਮੀ ਤਾਂ ਉਹਨਾਂ ਦੀ ਮੈਂ ਹੈ ਨਾ ਕੱਢੇ ਉਹਨਾਂ ਦਾ ਇੱਕ ਗੱਡੀ ਉਹਨਾਂ ਦਾ ਇੱਕ ਟੈਂਕ ਸੀਗਾ ਬਲਡੋਜ਼ਰ ਅਸੀਂ 4 ਆਦਮੀ ਉਹਨਾਂ ਦੇ ਅਸੀਂ ਟਾਇਲ ਕੀਤੇ ਉਹ ਮੈਂ ਫਿਰ ਉੱਥੇ ਮੈਂ BRP ਨਹਿਰ ਦੇ ਵਿੱਚ ਕਿਸ਼ਤੀ 'ਤੇ ਇੰਜੀਨੀਅਰ ਵੀ ਉਹਦੇ ਵਿੱਚ ਅਤੇ ਉਹਨਾਂ ਨੂੰ ਮੈਂ ਖੁਦ ਪਾਰ ਕੀਤਾ ਆਪਣੀ ਫੌਜ ਦੇ ਹਵਾਲੇ ਕਰ ਦਿੱਤੇ ਉੱਧਰ ਸਾਡੀ ਸੀਗੀ ਹਸਪਤਾਲ ਵਾਲਾ ਮਹਿਕਮਾ ਸੀ सामने वाघा बार्डर काफी किया आदमी जी
पलटन सिगनी 17 बलोच सिगनी उन्हें काफ़ी आदमी उत्ते लड़ाई काफ़ी आदमी उन्होंने मारे है। अच्छा ये मैं देखे मैं खुद देखे कि 20 आदमी नहर के उत्ते उन्होंने मैं लाशा देखिया जी जी हिंदुओं दी काफ़ी पाइया। अच्छा अच्छा फिर ਤੁਸੀਂ ਆ ਕੇ ਇੱਥੇ ਕਿੱਥੇ ਬਸੇ ਇੱਥੇ ਆ ਕੇ ਇਸ ਬਸਤੀ ਦਾ ਨਾਂ ਕੀ ਆ ਇਸ ਬਸਤੀ ਦਾ ਮੌਜਾ ਤਾਰ ਬੁੱਟਾ ਅੱਛਾ ਮੌਜਾ ਤਾਰ ਬੁੱਟਾ ਜੀ ਤੁਹਾਨੂੰ ਯਾਨੀ ਕਿ ਉਹਨਾਂ ਨੇ ਲਿਆ ਕੇ ਇੱਥੇ ਮੌਜਾ ਤਾਰ ਬੁੱਟੇ ਦੇ ਵਿੱਚ ਆ ਕੇ ਬਸਾਇਆ ਅੱਛਾ ਪਹਿਲੇ ਆਏ ਅਸੀਂ ਚੌਵਾਂ ਚੱਕ ਦੇ ਵਿੱਚ ਅੱਛਾ ਉੱਥੇ ਸਾਡੇ ਪਠਾਨ ਆਏ ਉਹਨਾਂ ਨੇ ਫਿਰ ਸਾਨੂੰ ਜ਼ਮੀਨ ਪਵਾਤੀ ਅਸੀਂ ਜਾ ਕੇ ਜ਼ਮੀਨ ਲੈ ਲਈ ਦੁਨੀਆ ਪੱਤੇ ਪਰ ਜਾਕਰ ਤਹਿਸੀਲਦਾਰ ਅੱਛਾ ਚਲਾ ਗਿਆ ਉਹਨੇ ਸਾਨੂੰ ਪੈਸੇ ਲਿਆ ਕੇ ਬਸਾਇਆ ਸੀ ਫਿਰ ਸੰਨ 47 ਤੋਂ ਯਾਨੀ ਇੱਥੇ ਇੱਥੇ ਮੌਜਾ ਤਾਰ ਬੁੱਟੇ ਦੇ ਵਿੱਚ ਹੀ ਹੈ। ਕਿਸੇ ਵੱਡੇ ਨਿਆਜ਼ੀ ਪਠਾਨ ਨੇ ਤੁਹਾਡੀ ਮਦਦ ਨਹੀਂ ਕੀਤੀ? ਨਿਆਜ਼ੀ ਪਠਾਨ ਨੇ ਸਾਡਾ ਮਦਦ ਕੀਤੀ ਆ ਸਾਡਾ 6 ਐਮਐਸ ਸੀ ਅੱਛਾ 14 ਤੱਕ ਦੇ ਵਿੱਚ ਅੱਛਾ ਜੀ ਚੰਗੇ ਵਜੇ ਜ਼ਮੀਨ ਸੀ ਉਹ ਸਾਨੂੰ ਊਠਾਂ ਦੇ ਵਿੱਚ ਬਿਠਾ ਕੇ ਨਾ ਸਾਨੂੰ ਲੈ ਗਿਆ ਜਿੱਥੇ ਜ਼ਮੀਨ ਮਿਲਦੀ ਸੀਗੀ ਉੱਥੇ ਦੇ ਜ਼ਮੀਨ ਸਾਨੂੰ ਉਹਨੇ ਕਾਫ਼ੀ ਅਰਸਾ ਉਹਨੇ ਆਪਣੇ ਕੋਲ ਅਤੇ 14 ਚੱਕ ਦੇ ਵਿੱਚ ਵੀ ਦੇਖਿਆ ਮੇਰਾ ਕੰਮ ਇੱਕ ਉੱਥੇ ਕਿਹਾ ਰੋਟੀ ਛੋਟੀ ਸੁਬਹਾ ਤੋਂ ਲੈ ਕੇ ਸ਼ਾਮ ਤੱਕ ਰੋਟੀਆਂ ਪੱਕਦੀਆਂ ਸੀਗੀਆਂ ਅਸੀਂ ਖਾਂਦੇ ਹੁੰਦੇ ਸੀ ਉੱਥੇ 14 ਚੱਕ ਦੇ ਵਿੱਚ ਫਿਰ ਸਾਨੂੰ ਉਹਨੇ ਇੱਥੇ ਪ੍ਰੋਡਕਟ 6 ਐਮ ਲਿਖਾ ਉਹਦਾ ਨਾਂ ਸੀ ਉਹਨੇ ਸਾਨੂੰ ਇੱਥੇ ਬਾਤ ਕੀਤਾ। ਅੱਛਾ ਮਾਸ਼ਾਅੱਲਾ ਤੁਹਾਡੇ ਨਾਲ ਮੁਲਾਕਾਤ ਕਰਕੇ ਬੜਾ ਦਿਲ ਖੁਸ਼ ਹੋ ਗਿਆ। ਅਸਲਾਮ ਵਾਲੇਕੁਮ। ਵਾਹਿਗੁਰੂ।